ਚੱਲੇ ਇਹਨਾਂ ਨੇ ਕੱਲ ਤਿਆਰ ਕੀ ਦੱਸਾਂ ਤੁਹਾਨੂੰ ਹਾਂਜੀ ਜੀ ਚੱਲੇ ਉਸਤਾਦ ਹੁਣ ਅਸੀਂ ਆਵਾਂਗੇ ਹੁਣ ਮੇਲ ਮੇਲੇ ਵਾਲੇ ਨਹੀਂ ਜਾਣਾ ਬਾਏ ਬਾਏ ਵੇ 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 ਕਿੱਡੀ ਤੂੰ ਕਿੱਥੇ ਚੱਲੀ ਤੂੰ ਥੋੜੀ ਜਾਣਾ ਜਾ ਥੋੜੀ ਜਾਣਾ ਤੂੰ ਨਹੀਂ ਜਾਣਾ ਉਹ ਤੂੰ ਨਹੀਂ ਜਾਣਾ ਇੱਧਰ ਇੱਧਰ ਜਾਣਾ ਅਰਗੁਣ ਨੇ ਉਹਦੇ ਹਰਗੁਣ ਬਾਏ ਟਾਟਾ ਕਹਦੇ ਕਹਤਾ ਹੂੰ ਬਾਏ ਅੱਛੀ ਕਾ ਚੱਲ ਠੀਕ ਆ ਬਾਏ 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 ਭਾਬੀ ਬਾਏ ਹਾਂ ਆਵਾਂਗੇ ਲੈ ਜੀ ਇਹ ਚੱਲੇ ਹੁਣ ਜੀ ਹੁਣ ਹਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਟੂ ਮਾਈ ਯੂਟਿਊਬ ਚੈਨਲ ਜਿਹਦਾ ਨਾਂ ਹੈ ਗੋਪੀ ਖਾਪੜ ਖੇੜੀ ਅਤੇ ਦੀਵੀਰੇ ਹੁਣੀ ਸਵੇਰੇ ਆਪਾਂ ਚੱਲ ਦੀਵੀਰੇ ਹੁਣੀ ਸਵੇਰੇ ਚਲੇ ਗਏ ਸੀਗੇ ਘਰ ਅਤੇ ਹੁਣ ਪਾਪਾ ਆਏ ਹੋਏ ਸੀਗੇ ਰਾਤ ਦੇ ਕਹੀ ਜਾਂਦੇ ਸਵੇਰੇ ਆਏ ਸੀਗੇ ਸਾਜਰੇ 6-7 ਕੁ ਵਜੇ ਅਤੇ ਹੁਣ ਆਪਾਂ ਚੱਲੇ ਹਾਂ ਸ਼ੋਪਿੰਗ ਕਰਨ ਵੀ ਵਿਆਹ 'ਤੇ ਜਾਣਾ ਆ ਅਤੇ ਉੱਥੇ ਕੱਪੜੇ ਲੈਣ ਦੇਣ ਵਾਸਤੇ ਲੈ ਕੇ ਆਉਣੇ ਆ ਉਹ ਲੈਣ ਚੱਲੇ ਹਾਂ ਅਤੇ ਮੇਰੇ ਸੂਟਾਂ ਦੀਆਂ ਲਾਈਨਿੰਗਾਂ ਵਗੈਰਾ ਹੋਰ ਬੜਾ ਸਮਾਨ ਜੁੱਤੀ ਲੈ ਕੇ ਆਉਣੀ ਮੈਂ ਅਤੇ ਉਹ ਲੈਣ ਚੱਲੇ ਹਾਂ ਹੁਣ ਤੁਰ ਪਏ ਹੁਣ ਆਪਾਂ ਕਰੋ ਆ ਗਏ ਆ ਹੁਣ ਆਪਾਂ ਛਿਆਟੇ ਫਿਰ ਆਪਾਂ ਜੇ ਲੈਣ ਸੂਟ ਲੈਣ ਚੱਲੇ ਅੱਜ ਲੈਣ ਦੇ ਕੱਪੜੇ ਵਗੈਰਾ ਆਪਾਂ ਇੱਧਰ ਪੱਗ ਵੀ ਲੈ ਲਈ ਬਾਪੂ ਨੇ ਅਤੇ ਲਾਈਨਿੰਗ ਸੂਟ ਵਗੈਰਾ ਵੀ ਲੈ ਲਿਆ ਸਾਰੀ ਕਿਉਂ ਨਹੀਂ ਲੈਣੀ ਕੀ ਚੀਜ਼ ਉਹ ਅੱਗੋਂ ਦੇਖ ਲੈਂਦੇ ਹਾਂ ਅੱਗੋਂ ਚਾਂਦੀ ਲੈਣ ਕੋਈ ਲੈਣੀ ਹੁਣ ਆਪਾਂ ਦੇਣ ਆਏ ਸੀਗੇ ਕੱਪੜੇ ਪ੍ਰੈਸ ਕਰਨੇ ਅਤੇ ਉੱਧਰ ਗੋਪੀ ਦੇਣ ਗਏ ਕੱਪੜੇ ਪ੍ਰੈਸ ਕਰਨ ਵਾਸਤੇ ਕਲਰ ਆ ਕਲਰ ਮਨ ਵੀ ਡਾਈ ਆ
ਤੰਦੂਰ ਕਰ 5 ਮਿੰਟ ਮੈਡਮ ਅਕੇ ਦੀ ਬੰਦ ਹੋ ਗਈ ਕੋਈ ਰੰਗ ਨਹੀਂ ਸ਼ੋਪਿੰਗ ਕਰਕੇ ਆਪਾਂ ਘਰ ਆ ਗਏ ਸੀਗੇ ਅਤੇ ਉਸ ਤੋਂ ਬਾਅਦ ਪਾਪਾ ਡਿਊਟੀ 'ਤੇ ਚਲੇ ਗਏ ਸੀਗੇ 5 ਵਜੇ ਤੱਕ ਆਪਾਂ ਵਾਪਸ ਆ ਗਏ ਸੀ ਅਤੇ ਕੱਪੜੇ ਵਗੈਰਾ ਮੈਂ ਸਟਿਚ ਕਰਨੇ ਸਾਰੇ ਦੇ ਦਿੱਤੇ ਆ ਬਸ ਹੁਣ ਮੇਰੀ ਜੁੱਤੀ ਰਹਿ ਗਈ ਆ ਅਤੇ ਇੱਕ ਸੂਟ ਜਿਹੜਾ ਤੁਸੀਂ ਦੇਖਿਆ ਹੋਣਾ ਪਿਛਲੀ ਕਲਿੱਪ ਦੇ ਵਿੱਚ ਉਹ ਰੰਗ ਕਰਾਉਣ ਨੂੰ ਸਾਰਿਆਂ ਨੇ ਕਮੈਂਟ ਕੀਤਾ ਸੀਗਾ ਕਿ ਇਹਨੂੰ ਟਾਪਟਾ ਲਾਈਨਿੰਗ ਆ ਜਿਹੜੀ ਹੈ ਨਾ ਉਹ ਲੱਗਣੀ ਆ ਉਹ ਨਾ ਟਾਪਟਾ ਦੀ ਜਿਹੜੀ ਲਾਈਨਿੰਗ ਹੈ ਨਾ ਕਹਿੰਦੇ ਉਹ ਰੰਗਾਉਣੀ ਪੈਂਦੀ ਆ ਇਸ ਕਰਕੇ ਫਿਰ ਮੈਂ ਉਹਨੂੰ ਕਲਰ ਕਰਾਉਣਾ ਦਿੱਤਾ ਵਾ ਕਮੀਜ਼ ਨਾਲ ਦਾ ਅਤੇ ਇੱਕ ਔਰਗੈਂਜ਼ ਦਾ ਦੁਪੱਟਾ ਉਹ ਦੋ ਉਹ ਡਾਈ ਕਰਨਾ ਦਿੱਤਾ ਵਾ ਫਿਰ ਇੱਕ ਜੁੱਤੀ ਲੈ ਕੇ ਆਉਣੀ ਆ ਅਤੇ ਜਿਹੜੇ ਕੱਲ੍ਹ ਕੱਪੜੇ ਪ੍ਰੈੱਸ ਕਰਨ ਨੂੰ ਦਿੱਤੇ ਸੀਗੇ ਉਹ ਲੈ ਕੇ ਆਉਣੇ ਆ ਅਤੇ ਆਣ ਕੇ ਮੇਰੇ ਤੋਂ ਵਲੋਗ ਸ਼ੂਟ ਨਹੀਂ ਹੋਇਆ ਹੈਗਾ ਅਤੇ ਅਸੀਂ ਥੋੜ੍ਹਾ ਜਿਹਾ ਬਿਜ਼ੀ ਹੋ ਗਏ ਸੀ ਅਤੇ ਉਦੋਂ ਬਾਅਦ ਫਿਰ ਹੁਣ ਨੈਕਸਟ ਡੇ ਸ਼ੁਰੂ ਆ ਸਾਰਿਆਂ ਨੂੰ ਗੁੱਡ ਮੋਰਨਿੰਗ ਅਤੇ ਸਵੇਰੇ ਸਵੇਰੇ ਮੈਂ ਵਲੋਗ ਸਟਾਰਟ ਕਰਦੀ ਪਈ ਹਾਂ ਸਵੇਰੇ ਵੀ ਜਦ ਦੁਪਹਿਰਾ ਹੋ ਗਿਆ ਆ 1:12 ਵੱਜ ਗਿਆ ਹੋਣਾ ਆ ਅਤੇ ਮੰਮੀ ਹੁਣੀ ਹੁਣ ਗਏ ਹੋਏ ਆ ਮੰਨੂ ਦੀਦੀ ਉਹਨਾਂ ਦੇ ਘਰ ਉੱਥੇ ਕੰਮ ਸੀ ਕੋਈ ਐਮਰਜੈਂਸੀ ਅਤੇ ਪਾਪਾ ਗੋਪੂ ਅਤੇ ਮੰਮੀ ਤਿੰਨੋਂ ਜਣੇ ਗਏ ਅਤੇ ਮੈਂ ਇਕੱਲੀ ਘਰ ਆ ਕੰਮ ਵਗੈਰਾ ਮੈਂ ਸਾਰਾ ਕਰ ਲਿਆ ਹੁਣੇ ਮੈਂ ਫ੍ਰੀ ਹੋਈ ਹਾਂ ਵੈਸੇ ਉਹ ਤਾਂ ਗਏ ਹੋਏ 9 ਵਜੇ ਦੇ ਅਤੇ ਮੈਂ ਕੰਮ ਕੁੰਮ ਕਰਕੇ ਹੁਣੇ ਫ੍ਰੀ ਹੋਈ ਹਾਂ ਗੋਪੀ ਦਾ ਫੋਨ ਆਇਆ ਸੀਗਾ ਅਤੇ ਕਹਿੰਦੇ ਕੱਲ੍ਹ ਰਾਤੀ ਮੈਨੂੰ ਲੱਗਾ ਮੈਂ ਕਿਹਾ ਚੱਲ ਗੋਪੀ ਵਲੋਗ ਸ਼ੂਟ ਕਰ ਲੂਗੀ ਉਹ ਕਹਿੰਦੇ ਨਹੀਂ ਮੇਰਾ ਟਾਈਮ ਨਹੀਂ ਲੱਗਿਆ ਵੀ ਹੁਣ ਤੂੰ ਵਲੋਗ ਸ਼ੂਟ ਕਰ ਲਈ ਮੈਂ ਕਿਹਾ ਚਲੋ ਠੀਕ ਆ ਜਿੱਥੇ ਉਹ ਗਏ ਉਹ ਵਲੋਗ ਸ਼ੂਟ ਨਹੀਂ ਕਰ ਸਕਦੀ ਹੈਗੀ ਇਸ ਕਰਕੇ ਮੈਂ ਥੋੜ੍ਹਾ ਬਹੁਤ ਹੁਣ ਅਤੇ ਗੋਪੂ ਹੁਣਾਂ ਨੇ ਆਉਣਾ ਆ ਹੁਣ ਇੱਕ ਤਾਂ ਨਾ ਮੈਨੂੰ ਖੰਘ ਨਹੀਂ ਹਟਦੀ ਮੈਨੂੰ ਬੜਾ ਦੁਖੀ ਕੀਤਾ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ ਖੰਘ ਖੰਘ ਕੇ ਖੰਘ ਖੰਘ ਕੇ ਪਰ ਰਗਾ ਵੀ ਮੇਰੀ ਐਨ ਸੁੱਜ ਗਈਆਂ ਵਾ ਗਲਾ ਮਤਲਬ ਸੋਚੀ ਆ ਅਤੇ ਹੁਣ ਉਹਨਾਂ ਨੇ ਆਉਣਾ ਆ 5 ਵਜੇ ਅਤੇ ਫਿਰ ਅਸੀਂ ਛਿਆੜੇ ਜਾਵਾਂਗੇ ਦੁਬਾਰਾ ਅਤੇ ਜਿਹੜੇ ਜਿਹੜੇ ਹੁਣ ਕੰਮ ਰਹਿ ਗਏ ਫਿਰ ਉਹ ਸਾਰੇ ਕਰਕੇ ਆਵਾਂਗੇ ਅਤੇ ਹਾਂਜੀ ਅਤੇ ਗੋਪੀ ਹੁਣੀ ਹੁਣ ਵਾਪਸ ਆ ਗਏ ਸੀਗੇ ਉੱਥੇ ਮਨੂ ਦੀਦੀ ਹੁਣਾਂ ਕੋਲੋਂ ਅਤੇ ਸ਼ਾਮ ਦੇ ਹੁਣ 6 ਵੱਜ ਗਏ ਆ ਅਤੇ 4 ਵਜੇ ਇਹ ਵਾਪਸ ਆ ਗਏ ਸੀਗੇ ਅਤੇ ਵਲੋਗ ਵਗੈਰਾ ਸ਼ੂਟਿੰਗ ਨਹੀਂ ਕੀਤਾ ਹੈਗਾ ਇਹਨਾਂ ਨੇ ਕਿਉਂਕਿ ਇੱਕ ਹੋ ਗਈ ਆ ਮਿਸ ਹੈਪਨਿੰਗ ਉਹ ਇਹ ਆ ਕਿ ਸਾਡੀ ਗੱਡੀ ਦਾ ਹੋ ਗਿਆ ਐਕਸੀਡੈਂਟ ਅਤੇ ਗੱਡੀ ਬੈਕ ਸਾਈਡ ਤੋਂ ਸਾਰੀ ਫ੍ਰੈਕਚਰ ਹੋ ਗਈ ਆ ਅਤੇ ਫੋਟੋ ਵੀ ਮੈਂ ਲਗਾ ਦੂੰਗੀ ਦੇਖਿਓ ਤੁਸੀਂ ਅਤੇ ਸਵੇਰੇ ਗੱਡੀ ਹੁਣ ਜਾਊਗੀ ਏਜੰਸੀ ਇੰਨਾ ਸ਼ੁਕਰ ਆ ਕਿ ਗੱਡੀ ਦੀ ਫੁੱਲ ਇੰਸ਼ੋਰੈਂਸ ਆ ਅਤੇ ਪਰ ਫਿਰ ਵੀ ਜਿਹੜੀ ਚੀਜ਼ ਓਰੀਜਨਲ ਆ ਹੈ ਨਾ ਉਹ ਓਰੀਜਨਲ ਹੀ ਹੁੰਦੀ ਆ ਅਤੇ ਟੈਨਸ਼ਨ ਬੜੀ ਹੁਣ ਦਿਮਾਗ 'ਤੇ ਅਤੇ ਹੁਣ ਮੈਂ ਗੋਪੀ ਨੂੰ ਭੇਜਿਆ ਮੈਂ ਕਿਹਾ ਜਿਹੜਾ ਜਿਹੜਾ ਸਮਾਨ ਲਿਆਉਣ ਵਾਲਾ ਅਤੇ ਉਹ ਤੁਸੀਂ ਲੈ ਆਓ ਅੱਜ ਹੀ ਅਤੇ ਕੱਲ੍ਹ ਨੂੰ ਗੱਡੀ ਏਜੰਸੀ ਚੱਲ ਜਾਣੀ ਹੁਣ ਕੀ ਪਤਾ ਅਗਲੇ 2 ਦਿਨ ਲਾ ਦੇਣ ਜਾਂ 3 ਦਿਨ ਲਾ ਦੇਣ ਹੈ ਨਾ ਤਦ ਕਰਕੇ ਫਿਰ ਜਿਹੜਾ ਸੂਟ ਮੇਰਾ ਹੈਗਾ ਸੀਗਾ ਉਹ ਦਿੱਤਾ ਉਹ ਬਾਈਕਰ ਨੂੰ ਉਹ ਭੇਜਿਆ ਵੀ ਇਹਨਾਂ ਨੂੰ ਲੈਣ ਕਿ ਤੁਸੀਂ ਲਿਆਓ ਜਾ ਕੇ ਫਿਰ ਦੇਖਦੇ ਹਾਂ ਬਾਕੀ ਸਵੇਰੇ 9 ਵਜੇ ਸੱਦਿਆ ਏਜੰਸੀ ਵਾਲੇ ਨੇ 9 ਵਜੇ ਜਾਣਾ ਆ ਸਵੇਰ ਨੂੰ ਆ ਗਏ ਸੀਗੇ ਗੋਪੀ ਅਤੇ ਲੈ ਆਏ ਉਹ ਜਿਹੜਾ ਡਾਈ ਕਰਵਾਉਣਾ ਦਿੱਤਾ ਸੀਗਾ ਦੁਪੱਟਾ ਆ ਦੇਖੋ ਅਤੇ ਆ ਚੁੰਨੀ ਉਹ ਵਾਲੀ ਜਿਹੜੀ ਲੈ ਕੇ ਆਏ ਆ ਗੋਪੀ
ਵੈਸੇ ਵਾਈਟ ਸੀਗੀ ਅਤੇ ਹੁਣ ਡਾਈ ਕਰਵਾ ਲਈ ਹੈ ਦੋ ਕਲਰ ਦੀ, ਇਹ ਕਮੀਜ਼ ਆ ਔਰ ਇਹ ਸਲਵਾਰ, ਦੋਨਾਂ ਨਾਲ ਡਬਲ ਸ਼ੇਡ ਕਰਵਾ ਲਈ ਚੁੰਨੀ। ਅਤੇ ਤੁਸੀਂ ਟਾਪ ਟਾਪ ਵੀ ਕਿਹਾ ਸੀਗਾ ਲਾਈਨਿੰਗ, ਫਿਰ ਮੈਂ ਉਹ ਵੀ ਮੰਗਵਾ ਲਈ। ਇਹਦੇ ਬਹੁਤ ਸ਼ਾਈਨ ਵਾਲੀ ਆ ਨਾ ਦੇਖੋ, ਇਹ ਇਹ ਕਮੀਜ਼ ਵੀ ਸ਼ਾਈਨ ਵਾਲਾ ਹੀ ਆ। ਅਤੇ ਇਹ ਫਿਰ ਡਾਈ ਕਰਵਾਉਣੀ ਪਈ ਸੀ, ਇਹ ਵੀ ਗੁੱਪਣੇ ਲਿਆ ਦਿੱਤੀ ਅੱਜ ਮੈਨੂੰ। ਅਤੇ ਹੁਣ ਇਹ ਵੀ ਸੂਟ ਆਪਾਂ ਸਟਿਚ ਕਰਨਾ ਦੇ ਦਾਂਗੇ। ਅਤੇ ਬਾਕੀ ਸਾਰੇ ਕੱਪੜੇ ਆ ਗਏ ਸੀਗੇ, ਬਾਕੀ ਸਾਰੇ ਜਿਹੜੇ ਕੱਪੜੇ ਪ੍ਰੈਸ ਕਰਨ ਵਾਲੇ ਸੀ ਉਹ ਵੀ ਲੈ ਆਏ। ਅਤੇ ਆਹ ਲਾਈਨਿੰਗ ਹਜੇ ਇਹ ਮੈਂ ਵਾਸ਼ ਕਰਕੇ ਹਜੇ ਦੇਣੀ ਆ ਸੂਟ ਨੂੰ ਲਗਾਉਣ ਵਾਸਤੇ। ਅਤੇ ਗੋਪੀ ਹੁਣ ਗਏ ਹੋਏ ਆ ਗੱਡੀ ਲਾਉਣ। ਇਹ ਸੀਗਾ ਸਾਡਾ ਅੱਜ ਦਾ ਛੋਟਾ ਜਿਹਾ ਵਲੋਗ, ਵਲੋਗ ਵੀ ਅੱਜ ਬਣਿਆ ਹੀ ਨਹੀਂ ਹੈਗਾ, ਅਤੇ ਛੋਟਾ ਜਿਹਾ ਵਲੋਗ ਬਣਿਆ। ਅਤੇ ਕੋਸ਼ਿਸ਼ ਕਰਾਂਗੇ ਅੱਗੇ ਤੋਂ ਅਸੀਂ ਵਲੋਗ ਵੱਡਾ ਬਣਾਈਏ, ਕਿਉਂਕਿ ਅੱਜ ਗੋਪੂ ਵੀ ਘਰ ਹੈ ਨਹੀਂ ਸੀ ਹੈ ਨਾ, ਉੱਦਾਂ ਵੀ ਆ ਗੱਡੀ ਦੀ ਥੋੜ੍ਹੀ ਜਿਹੀ ਟੈਨਸ਼ਨ ਪਈ ਹੋਈ ਸੀਗੀ, ਅਤੇ ਇਸ ਕਰਕੇ। ਅਤੇ ਬਸ ਕੱਲ੍ਹ ਨੂੰ ਆਪਾਂ ਏਜੰਸੀ ਗੱਡੀ ਲੈ ਜਾਣੀ ਹੈ, ਅਤੇ ਗੱਡੀ ਆ ਕੱਲ੍ਹ ਨੂੰ, ਹੁਣ ਦੇਖੋ 2 ਦਿਨ ਜਾਂ 3 ਦਿਨ ਲੱਗਦੇ ਗੱਡੀ ਠੀਕ ਹੋਣ ਨੂੰ। ਅਤੇ ਫਿਰ ਆਪਾਂ ਜਾਣਾ ਹੈ ਬਾਬਾ ਜੀ ਦੇ ਵਿਆਹ 'ਤੇ 9 ਤਰੀਕ ਨੂੰ, ਅਤੇ ਫਿਰ ਉੱਥੇ ਦੇ ਵਲੋਗ ਆਊਗੇ ਘੈਂਟ ਘੈਂਟ। ਉਸ ਤੋਂ ਬਾਅਦ ਜਿਹੜੀ ਅਸੀਂ ਮੈਰਿਜ 'ਤੇ ਜਾਣਾ ਆ ਫਿਰ ਉਹਦੇ ਵਲੋਗ ਆਊਗੇ, ਅਤੇ ਵਧੀਆ ਵਧੀਆ। ਅਤੇ ਬਾਕੀ ਜੇ ਤੁਹਾਨੂੰ ਅੱਜ ਸਾਡਾ ਵਲੋਗ ਵਧੀਆ ਲੱਗਾ ਹੋਇਆ ਤਾਂ ਲਾਈਕ ਸ਼ੇਅਰ ਕਮੈਂਟ, ਵੈਸੇ ਵਧੀਆ ਤਾਂ ਨਹੀਂ ਲੱਗਣਾ ਕਿਉਂਕਿ ਨੁਕਸਾਨ ਹੋ ਗਿਆ ਹੈ ਨਾ। ਅਤੇ ਮੈਨੂੰ ਤਾਂ ਬੜਾ ਦੁੱਖ ਜਿਹਾ ਲੱਗਿਆ ਜਦੋਂ ਮੈਨੂੰ ਦੱਸਿਆ, ਮੇਰਾ ਇੱਕੋ ਦਮ ਮੇਰਾ ਬਲੱਡ ਪ੍ਰੈਸ਼ਰ ਲੋਅ ਹੋ ਗਿਆ ਅਤੇ ਮੇਰਾ ਸਿਰ ਫੀਡ ਹੋਣ ਲੱਗ ਗਿਆ। ਫਿਰ ਏਜੰਸੀ ਦੇ ਵਿੱਚ ਗੱਲ ਕੀਤੀ ਅਸੀਂ ਫੋਨ ਕਰਕੇ, ਪਹਿਲਾਂ ਏਜੰਸੀ ਲੱਭੀ ਨਾ ਗੂਗਲ ਤੋਂ ਲੋਕੇਸ਼ਨ ਸਰਚ ਮਾਰ ਕੇ, ਪਹਿਲਾਂ ਗੂਗਲ ਤੋਂ ਅਤੇ ਅਸੀਂ ਏਜੰਸੀ ਲੱਭੀ ਹੈ ਨਾ ਟਾਟਾ ਵਾਲਿਆਂ ਦੀ। ਅਤੇ ਉਦੋਂ ਬਾਅਦ ਫਿਰ ਉਹਨਾਂ ਦੇ ਨਾਲ ਗੱਲ ਕੀਤੀ, ਫਿਰ ਥੋੜ੍ਹਾ ਜਿਹਾ ਸਾਹ 'ਚ ਸਾਹ ਪਏ ਵੀ ਹਾਂ ਵੀ ਗੱਡੀ ਠੀਕ ਹੋ ਜੂਗੀ ਹੈ ਨਾ, ਅਤੇ ਵੀ ਫੁੱਲ ਇੰਸ਼ੋਰੈਂਸ ਆ ਗੱਡੀ ਦੀ। ਅਤੇ ਉਹ ਕਹਿੰਦੇ ਕੋਈ ਨਹੀਂ 9:00 ਲਿਆ, ਅਤੇ ਹੁਣ 9:00 ਗੱਡੀ ਲੈ ਜਾਣੀ ਆਪਾਂ। ਅਤੇ ਫਿਰ ਉਸ ਤੋਂ ਬਾਅਦ ਹੁਣ 2-3 ਦਿਨ ਜੇ ਗੱਡੀ ਰੱਖਣੀ ਹੋਈ ਰੱਖ ਲਊਗੀ, ਅਤੇ 9 ਤਰੀਕ ਤੋਂ ਪਹਿਲਾਂ ਸਾਨੂੰ ਮਿਲ ਜਾਣੀ ਆ। ਅਤੇ ਬਾਕੀ ਮਿਲਦੇ ਵੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਓਕੇ ਬਾਏ ਬਾਏ, ਐਂਡ ਟੇਕ ਕੇਅਰ। ਅਤੇ ਅੱਗੇ ਸਨੈਪਚੈਟ ਔਰ ਇੰਸਟਾ ਦੀਆਂ ਆਈਡੀਆਂ ਵਾ, ਅਤੇ ਉਹਨਾਂ ਨੂੰ ਵੀ ਫੋਲੋ ਜ਼ਰੂਰ ਕਰ ਲਿਓ। ਹਾਂ, ਮੇਰੀ ਸਨੈਪਚੈਟ ਦੀ ਆਈਡੀਆ 'ਤੇ ਫੋਲੋ ਕਰ ਲਿਓ, ਮਨਪ੍ਰੀਤ ਐਮ ਰਾਮਗੜੀਆ 9200, ਇਹਤੇ ਫੋਲੋ ਕਰ ਲਿਓ। ਅਤੇ ਆ ਗੋਪੀ ਦੀ ਆ ਆਈਡੀ ਗੋਪੀ ਰਾਮਗੜੀਆ 23, ਅਤੇ ਇਹਨੂੰ ਵੀ ਛੇਤੀ ਛੇਤੀ ਜਾ ਕੇ ਫੋਲੋ ਕਰ ਲਿਓ। ਹੈਲੋ, ਅਤੇ ਆ ਗੋਪੀ ਦੀ ਆਈਡੀ ਆ ਇੰਸਟਾਗ੍ਰਾਮ 'ਤੇ, ਅਤੇ ਇਹਦੇ 'ਤੇ ਵੀ ਫੋਲੋ ਕਰ ਲਓ। ਆ ਮੇਰੀ ਆਈਡੀ ਆ ਇੰਸਟਾਗ੍ਰਾਮ 'ਤੇ, ਅਤੇ ਇਹਨੂੰ ਵੀ ਫੋਲੋ ਕਰ ਲਓ। Thank you.